सिख गुरु साहिबाना के खिलाफ, शहीद सिंघां के खिलाफ अते दरबार साहिब की रहत मर्यादा के उत्ते पुठी सीधी बयानबाजी करन वाले शिवसेना आगू सुधीर सूरी के उत्ते हुण अमृतसर विखे परचा दर्ज हो चुकिया। दस दईए कि यह परचा समूह सिख जथेबंदियां ने इकट्ठे हो के करवाया है अते सिख नौजवान रणजीत सिंह ने इस मामले की सारी जानकारी दी है। दस दईए कि सुधीर सूरी ने अपने फेसबुक पेज पर सिखां दीआं भावनावां नूं ठेस पहुँचाउण लई भद्दी शब्दावली की वरतों करते हुए लाइव वीडियो पाई सी, जिस तों बाद सिख जथेबंदियां च भारी रोस पाया जा रहा अते अज उन्हां वल्लों सुधीर सूरी के घर के बाहर वड्डी गिणती च इकट्ठ करके रोस प्रदर्शन किया जा रहा अते नाल ही प्रशासन नूं अपील की गई है कि सुधीर सूरी के उत्ते सख्त कार्रवाई की जाए, क्योंकि पिछोकड़ च वी सूरी वल्लों सिख भावनावां नूं कई वार ठेस पहुँचाई जाती रही है। देशां विदेशां दे विच वस रहे प्यारे खालसा जी, वाहिगुरु जी का खालसा, वाहिगुरु जी की फतेह। जिवें कि आप भली भांत जाणो कि एक अखौती शिव सैनिक सुधीर सूरी अते उहदे नाल एक पोपे ने सिख गुरु साहिबाना के खिलाफ, साडे सिख शहीदां के खिलाफ, सचखंड श्री दरबार साहिब जी के खिलाफ, गुरु के लंगरां के खिलाफ अते 20वीं सदी के महान सिख जरनैल, जरनैलों के जरनैल, दमदमी टकसाल के 14वें मुखी श्रीमान संत बाबा जरनैल सिंह जी खालसा भिंडरांवालिया के खिलाफ एक फेसबुक से लाइव वीडियो पा के जो भद्दी शब्दावली, अपमानजनक शब्दावली जी उन्हें वरती सी, उस खिलाफ कानूनी कार्रवाई करवाउंदिया होया अज 6 जुलाई 2021 नूं सुधीर सूरी के खिलाफ जिहड़ा परचा दर्ज वो असी श्री अमृतसर साहिब तो दर्ज करवा दिता है। सुधीर सूरी के उत्ते 295A 153A 506 67B जिहड़ियां धारावां आ वह थाना बी डिवीजन तो दवाईया गई ते प्रशासन छेती तो छेती उस नूं गिरफ्तार करे। ये जिहड़ा सुधीर सूरी है ये लंबे समय तो सिखी के खिलाफ, सिखां दे खिलाफ बकवासबाजी करदा आ रहा है। असी समझदे हां कि यह हिंदू तवी लोग कुछ शरारती अंसर वो पंजाब दा माहौल खराब करना चाहते हैं, सिख नौजवानां नूं जज्बाती करके उन्हां नूं झूठे केसां दे विच उलझाउणा चाहते हैं। यह लोग सिक्योरिटियां लैणा चाहते हैं, सरकारी जिहड़े गनमैन आ वो लैणा चाहते हैं। असी इन्हां दे खिलाफ हमेशा ही जिहड़ी कार्रवाई है चाहे वह कानूनी होवे, चाहे आप इन्हां दे खिलाफ कितें डटना पवे, जूझना पवे, असी तैयारबद्ध तैयार रहिंदे आ। पहलां वी इहदे खिलाफ जिहड़े कई वार जिहड़े परचे आ वह सिख जथेबंदियां दे वल्लों जिहड़े दर्ज आ वह करवाए गए आ। जदों भाई भुपिंदर सिंह जी 6 जून ने 2-3 दिन पहलां सुधीर सूरी नूं उहदी वीडियो दे जिहड़े जवाब आ वह दित्ते सन, ਤਾਂ ਸ਼ਿਵ ਸੈਨਿਕਾਂ ਨੇ ਭਾਈ ਭੁਪਿੰਦਰ ਸਿੰਘ ਜੀ 6 ਜੂਨ ਉੱਤੇ ਜਿਹੜਾ ਪਰਚਾ ਦਰਜ ਕਰਵਾ ਦਿੱਤਾ ਸੀ ਅਤੇ ਉਹਦੇ ਘਰੇ ਕੱਲ ਕਾਫੀ ਜਿਹੜੀ ਪੁਲਿਸ ਫੋਰਸ ਸੀ ਉਹ ਵੀ ਤਾਇਨਾਤ ਹੋ ਚੁੱਕੀ ਸੀ ਭਾਈ ਭੁਪਿੰਦਰ ਸਿੰਘ ਨੂੰ ਗ੍ਰਿਫਤਾਰ ਕਰਨ ਲਈ, ਤੇ ਅਸੀਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਅਤੇ ਸਿੱਖ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਅੰਮ੍ਰਿਤਸਰ ਤੋਂ ਸੁਧੀਰ ਸੂਰੀ ਦੇ ਉੱਤੇ ਵੀ ਜਿਹੜਾ ਪਰਚਾ ਦਰਜ ਕਰਵਾ ਦਿੱਤਾ ਆ। ਹੁਣ ਕਰੋਸ ਪਰਚਾ ਜਿਹੜਾ ਆ ਉਹ ਹੋ ਗਿਆ ਹੋਇਆ ਆ। ਸੋ ਇਸ ਪਰਚਾ ਦਰਜ ਕਰਵਾਉਣ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਕਮੇਟੀ, ਭਾਈ ਬਲਬੀਰ ਸਿੰਘ ਜੀ ਮੁੱਛਲ, ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਕਮੇਟੀ ਦੇ ਪ੍ਰੋਫੈਸਰ ਬਲਜਿੰਦਰ ਸਿੰਘ ਜੀ, ਜਥਾ ਸਰਲੱਥ ਖਾਲਸਾ ਦੇ ਮੁੱਖ ਜਥੇਦਾਰ ਭਾਈ ਦਿਲਬਾਗ ਸਿੰਘ ਜੀ ਸੁਲਤਾਨਵਿੰਡ ਅਤੇ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਦੇ ਕੌਮੀ ਪ੍ਰਧਾਨ ਭਾਈ ਬਲਵੰਤ ਸਿੰਘ ਜੀ ਗੋਪਾਲਾ ਨੇ ਦਾਸ ਦਾ ਪੂਰਾ ਸਹਿਯੋਗ ਕੀਤਾ। ਗਿਆਨੀ ਸਿਮਰਨਜੀਤ ਸਿੰਘ ਜੀ ਦਮਦਮੀ ਟਕਸਾਲ, ਬੀਬੀ ਮਨਿੰਦਰ ਕੌਰ ਅਤੇ ਭਾਈ ਮਨਦੀਪ ਸਿੰਘ ਜੀ ਅਤੇ ਹੋਰ ਜਿਹੜੇ ਗੁਰਸਿੱਖ ਦਾਸ ਦੇ ਨਾਲ ਸਨ, ਜਿਵੇਂ ਕਿ ਭਾਈ ਜਸਕਰਨ ਸਿੰਘ ਜੀ, ਭਾਈ ਜਸ਼ਨਦੀਪ ਸਿੰਘ, ਭਾਈ ਗਗਨਦੀਪ ਸਿੰਘ ਸੁਲਤਾਨਵਿੰਡ, ਭਾਈ ਮਨਜੀਤ ਸਿੰਘ ਡੱਲਾ, ਅਸੀਂ ਸਾਰਿਆਂ ਨੇ ਰਲ ਮਿਲ ਕਰਕੇ ਇਹ 2 ਦਿਨ ਤੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਅਤੇ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਨਾ ਬਣਦਾ ਆ ਕਿ ਉਹਨਾਂ ਨੇ ਸਾਡੀ ਗੱਲ ਨੂੰ ਪ੍ਰਵਾਨ ਕਰਦਿਆਂ ਹੋਇਆਂ ਤੁਰੰਤ ਉਹਦੇ ਉੱਤੇ ਜਿਹੜਾ ਐਕਸ਼ਨ ਆ ਉਹ ਲਿਆ ਆ। ਹੁਣ ਛੇਤੀ ਤੋਂ ਛੇਤੀ ਉਹਦੀ ਜਿਹੜੀ ਗ੍ਰਿਫਤਾਰੀ ਆ ਉਹ ਹੋਣੀ ਚਾਹੀਦੀ ਆ ਤੇ ਅਸੀਂ ਪੁਲਿਸ ਪ੍ਰਸ਼ਾਸਨ ਸਰਕਾਰ ਨੂੰ ਵੀ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਅਜਿਹੇ ਸਰਕਾਰੀ ਅਤੇ ਜਿਹੜੇ ਸ਼ਰਾਰਤੀ ਅੰਸਰ ਆ
ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਜਿਹੜੇ ਲੋਕ ਦੰਗੇ ਭੜਕਾਉਣਾ ਚਾਹੁੰਦੇ ਆ, ਜਿਹੜੇ ਲੋਕ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਆ, ਇਹਨਾਂ ਨੂੰ ਨੱਥ ਪਾ ਕੇ ਰੱਖੀ ਜਾਵੇ। ਇਹ ਹਰ ਆਏ ਦਿਨ ਸਾਡੇ ਮਹਾਨ ਸ਼ਹੀਦਾਂ ਦੇ ਖਿਲਾਫ ਬਕਵਾਸਬਾਜ਼ੀ ਕਰਦੇ ਆ, ਜੋ ਅਸੀਂ ਕਦੇ ਵੀ ਸਹਿਣ ਨਹੀਂ ਕਰ ਸਕਦੇ। 6 ਜੁਲਾਈ 2021 ਨੂੰ ਸੁਧੀਰ ਸੂਰੀ ਦੇ ਉੱਤੇ ਜਿਹੜਾ ਪਰਚਾ ਉਹ ਦਰਜ ਹੋ ਚੁੱਕਾ ਆ, ਹੁਣ ਛੇਤੀ ਤੋਂ ਛੇਤੀ ਉਹਦੀ ਗ੍ਰਿਫਤਾਰੀ ਹੋਣੀ ਚਾਹੀਦੀ ਆ। ਸੋ ਦਾਸ ਸਮੂਹ ਸੰਗਤਾਂ ਦਾ ਧੰਨਵਾਦ ਕਰਦਾ ਆ। ਦਾਸ ਰਣਜੀਤ ਸਿੰਘ, ਵਿਦਿਆਰਥੀ ਦਮਦਮੀ ਟਕਸਾਲ, ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੰਤ ਚਰਨਜੀਤ ਸਿੰਘ ਜੱਸੋਵਾਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜੈਕਟਿਵ ਮੈਂਬਰ, ਦਮਦਮੀ ਟਕਸਾਲ ਦਾ ਦਾਸ ਮੁੱਖ ਬੁਲਾਰਾ, ਜੋ ਉਸ ਸੂਰੀ ਕੁੱਤੇ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਸਾਹਿਬ ਦੇ ਦਰਬਾਰੇ 2-3 ਦਿਨ ਪਹਿਲਾਂ ਪੋਸਟਾਂ ਪਾ ਕੇ ਜੋ ਬਹੁਤ ਬਕਵਾਸ ਕੀਤਾ, ਉਹਦੇ ਨਾਲ ਇੱਕ ਹੋਰ ਆਦਮੀ ਸੀ ਜਿਹਨੇ ਬਹੁਤ ਵੱਡਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਾਸਤੇ ਬਹੁਤ ਬਕਵਾਸ ਕੀਤਾ, ਅਤੇ ਧੰਨ ਗੁਰੂ ਰਾਮਦਾਸ ਸਾਹਿਬ ਦੇ ਸੱਚਖੰਡ ਦੇ ਦਰਵਾਜ਼ਿਆਂ ਬਾਰੇ ਮੰਦਾ ਚੰਗਾ ਬੋਲਿਆ, ਸਿੱਖਾਂ ਬਾਰੇ ਮੰਦਾ ਚੰਗਾ ਬੋਲਿਆ, ਉੱਥੇ ਗਾਲਾਂ ਕੱਢੀਆਂ। ਉੱਥੇ ਦਮਦਮੀ ਟਕਸਾਲ ਦੇ 14ਵੇਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੂੰ ਮੰਦਾ ਚੰਗਾ ਬੋਲਿਆ। ਮੈਂ ਸੰਸਾਰ ਦੀਆਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ, ਉੱਥੇ ਪੰਜਾਬ ਦੇ DGP ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ, ਅੰਮ੍ਰਿਤਸਰ ਸਾਹਿਬ ਦੇ DC SSP ਨੂੰ ਬੇਨਤੀ ਕਰਨੀ ਚਾਹੁੰਦਾ, ਜੋ ਲਾਅ ਐਂਡ ਆਰਡਰ ਕਾਨੂੰਨ ਹੈ ਉਹ ਸਾਰਿਆਂ ਵਾਸਤੇ ਇੱਕ ਹੋਣਾ ਚਾਹੀਦਾ ਹੈ। ਜੇ ਸੂਰੀ ਕੁੱਤੇ ਨੇ ਪੂਰੇ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਭੜਕਾਇਆ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਾਸਤੇ ਗਲਤ ਬੋਲਿਆ, ਜੋ ਸਿੱਖਾਂ ਦੇ ਹਿਰਦੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਜੋ ਤਸਵੀਰ ਹੈ ਜਾਂ ਉਹਨਾਂ ਦਾ ਸਰੀਰ ਹੈ ਜਾਂ ਉਹਨਾਂ ਦੀ ਸੋਚ ਹੈ, ਇਹ ਸਿੱਖ ਕੌਮ ਦੇ ਹਿਰਦਿਆਂ ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੱਸਦੇ ਹਨ। ਉਹਨਾਂ ਨੂੰ ਮਾੜਾ ਚੰਗਾ ਬੋਲਣਾ, ਮੈਂ ਸੂਰੀ ਨੂੰ ਵੀ ਕਹਿਣਾ ਚਾਹੁੰਦਾ ਕਿ ਤੂੰ ਪੰਜਾਬ ਪੁਲਿਸ ਦੀ ਸਿਕਿਉਰਿਟੀ ਲੈ ਕੇ ਅੰਦਰ ਸ਼ੇਰ ਮਾਰ ਬਣ ਕੇ ਬੜਕਾ ਮਾਰਦਾ, ਅਸੀਂ ਅੱਜ ਤੇਰੇ ਘਰ ਦੇ ਮੂਹਰੇ ਬਾਹਰ ਬੈਠੇ ਹਾਂ, ਜੇ ਤੂੰ ਆਪਣੀ ਮਾਂ ਦਾ ਦੁੱਧ ਪੀਤਾ ਜਾਂ ਤੇਰੇ ਵਿੱਚ ਤੇਰੇ ਬਾਪ ਦੀ ਮਾੜੀ ਮੋਟੀ ਅਣਖ ਗੈਰਤ ਹੈਗੀ ਆ, ਤੂੰ ਇੱਕ ਵਾਰੀ ਪੰਜਾਬ ਦੀ ਸਿਕਿਉਰਿਟੀ ਪਾਸੇ ਕਰ, ਫਿਰ ਤੈਨੂੰ ਪਤਾ ਲੱਗੂਗਾ ਕਿ ਦਮਦਮੀ ਟਕਸਾਲ ਦੇ ਸਿੰਘ ਕੀ ਹੁੰਦੇ ਅਤੇ ਦਮਦਮੀ ਟਕਸਾਲ ਦੇ ਮੁਖੀ ਦੇ ਉਲਟ ਕਿਸ ਤਰ੍ਹਾਂ ਬੋਲੀਦਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉਲਟ ਕਿਸ ਤਰ੍ਹਾਂ ਬੋਲੀਦਾ। ਮੈਂ ਪੰਜਾਬ ਪੁਲਿਸ ਦੇ ਸਿਪਾਹੀ ਤੋਂ ਲੈ ਕੇ SSP DGP ਤੱਕ ਬੇਨਤੀ ਕਰਨੀ ਚਾਹੁੰਦਾ, ਤੁਸੀਂ ਸਾਰੇ ਪੰਜਾਬ ਦੇ ਵਿੱਚ ਸ਼ਾਂਤੀ ਚਾਹੁੰਦੇ ਹਾਂ, ਲਾਅ ਐਂਡ ਆਰਡਰ ਨੂੰ ਕਾਇਮ ਰੱਖਣਾ ਚਾਹੁੰਦੇ ਹਾਂ, ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਇਹਨੇ ਤੁਹਾਨੂੰ 2 ਦਿਨ ਤੋਂ ਸਾਰੀ ਪੰਜਾਬ ਪੁਲਿਸ ਨੂੰ ਵੀ ਸਿਆਪੇ ਵਿੱਚ ਪਾਇਆ, ਫਾਹੇ ਟੰਗਿਆ ਆ, ਤੁਸੀਂ ਥੱਲੇ ਵਾਲੇ ਵੱਡੇ ਅਫਸਰ ਨੂੰ ਹੁਕਮ ਨਹੀਂ ਕਰ ਸਕਦੇ, ਪਰ ਲਿਖਤੀ ਰੂਪ ਦੇ ਵਿੱਚ ਨਿੱਜੀ ਤੌਰ 'ਤੇ ਆਪਣੇ ਸੀਨੀਅਰ ਅਫਸਰਾਂ ਨੂੰ ਇਹ ਬੇਨਤੀ ਕਰੋ ਕਿ ਇਹਦੀ ਸਿਕਿਉਰਿਟੀ ਵਾਪਸ ਲਓ, ਆਪੇ ਬਕਵਾਸ ਕਰਨ ਤੋਂ ਹਟ ਜਾਊਗਾ, ਨਹੀਂ ਤਾਂ ਸਿੱਖ ਕੌਮ ਇਹਨੂੰ ਹਟਾਉਣਾ ਜਾਣਦੀ ਹੈ। ਮੈਂ ਪਿਛਲੇ ਇਤਿਹਾਸ ਬਾਰੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਤੁਸੀਂ ਜਿੱਥੇ ਇਸ ਕੁੱਤੇ ਬੰਦੇ ਦੀ ਸਿਕਿਉਰਿਟੀ ਕਰ ਰਹੇ ਹੋ, ਉੱਥੇ ਜੇ ਸਿੱਖਾਂ ਦਾ ਕੋਈ ਨੁਮਾਇੰਦਾ, ਸਿੱਖਾਂ ਦਾ ਕੋਈ ਵਿਅਕਤੀ ਇਹਦੇ ਉਲਟ ਪੋਸਟ ਪਾਉਂਦਾ, ਤੁਸੀਂ ਉਹਦੇ ਝੱਟ ਥੋੜ੍ਹਿਆਂ ਘੰਟਿਆਂ 'ਚ ਪਰਚਾ ਦਰਜ ਕਰ ਦਿੰਦੇ ਹਾਂ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਭਾਰਤ ਦੀ ਬੀਬੀ ਇੰਦਰਾ ਗਾਂਧੀ ਨੇ, ਪ੍ਰਧਾਨ ਮੰਤਰੀ ਨੇ ਤੋਪਾਂ ਟੈਂਕਾਂ ਨਾਲ ਹਮਲਾ ਕੀਤਾ, ਤੁਹਾਡੀ ਪੰਜਾਬ ਪੁਲਿਸ ਦੀ ਵਰਦੀ ਦੇ ਵਿੱਚ ਸ਼ਹੀਦ ਭਾਈ ਸਤਵੰਤ ਸਿੰਘ ਬੇਅੰਤ ਸਿੰਘ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਬਦਲਾ ਲਿਆ। ਜੇ ਪੰਜਾਬ ਦੇ ਜ਼ਕਰੀਏ ਖਾਨ ਮੁੱਖ ਮੰਤਰੀ ਬੇਅੰਤ ਸਿੰਘ ਨੇ ਸਿੱਖਾਂ ਦਾ ਖੂਨ ਪੀਤਾ, ਨੌਜਵਾਨਾਂ ਦਾ ਖੂਨ ਪੀਤਾ, ਤੁਹਾਡੀ ਪੰਜਾਬ ਪੁਲਿਸ ਦੀ ਵਰਦੀ ਦੇ ਵਿੱਚ ਤੁਹਾਡੇ ਦਿਲਾਵਰ ਸਿੰਘ ਵਰਗਿਆਂ ਨੇ ਉਹਦੇ ਕੋਲੋਂ ਬਦਲਾ ਲਿਆ। ਮੈਂ ਇਸ ਕਰਕੇ ਤੁਹਾਨੂੰ ਵੀ ਬੇਨਤੀ ਕਰਨੀ ਚਾਹੁੰਦਾ, ਕਿਸ ਵੇਲੇ ਗੁਰੂ ਸਾਹਿਬ ਦੀ ਤੁਹਾਡੇ 'ਤੇ ਕਿਰਪਾ ਹੋ ਜਾਣੀ ਆ, ਤੁਸੀਂ ਇਸ ਨੂੰ ਗੱਡੀ ਚੜ੍ਹਾ ਦੇਣਾ ਇਸੇ ਵਰਦੀ ਦੇ ਵਿੱਚ। ਮੈਂ ਤੁਹਾਨੂੰ ਨਿਮਰਤਾ ਨਾਲ ਬੇਨਤੀ ਕਰਨੀ ਚਾਹੁੰਦਾ, ਸੰਸਾਰ ਦੇ ਸਿੱਖਾਂ ਨੂੰ ਅੱਜ ਗੁਰੂ ਗ੍ਰੰਥ ਸਾਹਿਬ ਦੀ ਥਾਂ ਥਾਂ 'ਤੇ ਬੇਅਦਬੀ ਹੋ ਰਹੀ ਆ, ਇਹ ਪੰਜਾਬ ਦੀ ਸ਼ਾਂਤੀ ਨੂੰ ਅੱਗ ਲਾਉਣ ਵਾਸਤੇ ਬਕਵਾਸ ਕਰ ਰਿਹਾ, ਇਹਦੇ 'ਤੇ ਪਰਚਾ ਦਰਜ ਕਰਕੇ ਜਲਦੀ। ਪ੍ਰਸ਼ਾਸਨ ਨੇ ਯਕੀਨ ਦਵਾਇਆ ਕਿ ਥੋੜ੍ਹੇ ਮਿੰਟਾਂ 'ਚ ਉੱਤੇ ਪਰਚਾ ਦਰਜ ਹੋ ਜਾਵੇਗਾ। ਮੈਂ ਪ੍ਰਸ਼ਾਸਨ ਨੂੰ ਫਿਰ ਦੁਬਾਰਾ ਬੇਨਤੀ ਕਰਦਾ, ਇਹ 'ਤੇ ਪਰਚਾ ਦਰਜ ਕਰਕੇ ਇਹਨੂੰ ਰਹਿਟ ਕਰਕੇ ਸਿੱਖਾਂ ਦੇ ਜਿਹੜੇ ਹਿਰਦੇ ਬਲੂੰਦਰੇ ਗਏ ਆ, ਦਮਦਮੀ ਟਕਸਾਲ ਦੇ ਮੁਖੀ ਦੇ ਉਲਟ ਜੋ ਨੇ ਅਪਸ਼ਬਦ ਬੋਲੇ ਹਨ ਜਾਂ ਧੰਨ ਗੁਰੂ ਰਾਮਦਾਸ ਸਾਹਿਬ ਦੇ ਦਰ ਦੇ ਉਲਟੇ ਬਹੁਤ ਬਕਵਾਸ ਕੀਤਾ ਹੈ,
इनू जल्दी नत्थ पाई जाए, पंजाब की शांति बहाल रखा जाए।